चाचू जी माजरत जाओ जाओ जाके कोई मुराद नहीं बारिश आ गई बारिश नहीं रात भी यही वेखो बड़ी मुश्किल है वेखो कपड़े लात पे ते सानू की कपड़े रांझे नु की पसंद ही खीर और खीर नहीं हीर जा जल्दी तो हो गया मुंह फिर खानी अज सुबह दे नाश्ते च खीर आ गया चवल चाचा नसीर पता लग गया चेक करो सवेरे सवेरे धुंध नहीं है तू चेक करो किन्नी धुंध आ गई है ते मुंडा आमश मूँह धोन गया हाय ठंडा पानी मैं भाई हमजारा हूँ दसिया कि बाहर धुंध आ गई है तो भाई हमजारी बिस्तरे चो नहीं निकलेंदे टोपी भी अहमद दी पा ली है बड़ी एक्टिंग चेक कर दी सर्दी लगने वाली एक्टिंग चेक टोपी पाई उसमें नहीं नहीं यार एक्टिंग नहीं सही ਤੁਹਾਡੇ 50 ਰੁਪਏ ਕੱਟ ਕੱਤੇ ਨੇ चलो 50 ਤੇ ਬਕਾਇਆ ਦੋ हैं ਜਦੋਂ ਹੋਣਗੇ ਉਦੋਂ ਦੇ ਹਟਾਂਗੇ चलो मैं ਤੁਸੀਂ ਪਹਿਲਾਂ ਅਹਿਮਦ ਦੀ ਟੋਪੀ ਲਾਓ ਨਾ ਫੇਰ चलो जी फिर खाओ खीर बिस्मिल्लाहिर्रहमानिर्रहीम रांझी ने तो चलो पसंद ही हीर हीर ते ਤੁਹਾਡੇ ਚੋਂ ਕਿਹਨੂੰ ਕਿਹਨੂੰ ਪਸੰਦ ਹੈ ਖੀਰ ਕਮੈਂਟ ਵਿੱਚ ਦੱਸਿਓ ਬਿਸਮਿਲ੍ਲਾਹਿਰ यम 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 अस्सलाम वालेकुम मैं जी हमजा सिद्धू तो टाइम तकरीबन जो हो गया 10:10 10 सुबह 5-6 बजे इन्नी धुंध ही इत्थे खलो के मतलब जो तुम थल्ले बूटे वेखोगे ना नहीं लभदे होने उतों खलो के उन्होंने वेखोगे ना इतों खलो के कोठे चूं तो थल्ले आमश भी नहीं लभदा ना इन्नी जे ना धुंध हो गई ठंड जे ना हवा हूँ वगन डई है वो चेक कर तुम झंडा हिलदा हुआ उत्ते आसमान से पर धुंध जे ना हूँ थोड़ी थोड़ी घट गई है वापस जान डई है तू ਜਿਹਨੂੰ ਜ਼ਬਰਦਸਤੀ ਖਾਣ ਡਿਆ ਰਹਿਣ ਤੇ ਬਸ ਕਰ ਉਹਨੂੰ ਖਾ ਜਿੰਨੀ ਆਪਣੀ ਮਰਜ਼ੀ ਨਾਲ ਖਾਣ ਧੱਕੇ ਨਾਲ ਜਾਣ ਡਿਆ ਇਹਦਾ ਚੱਕ ਕੀ ਤੁਹਾਡੀ ਟੀਣੀ ਬਾਬਾ ਹੋਣੀ ਹੈ ਬੜੀ ਕੀ ਅੱਛਾ ਪੱਕੀ ਗੱਲ ਹਾਂ ਨਹੀਂ ਕਹੀਦਾ ਹਾਂਜੀ ਕਹੀਦਾ ਵੀਡੀਓ ਚਾਰ ਗਏ ਚਾਚੂ ਜੀ ਹੋਰੀ ਰਾਜ ਲੱਭ ਗਏ ਨੇ ਹਾਂਜੀ ਜੀ ਬੜੀ ਦੀਦੀ ਬਾਬਾ ਆਈ ਹੈ ਪੱਕੀ ਗੱਲ ਆਹੋ ठीक है जनाब किन्नी क पक्की गल दी है किन्नी क दे दो अच्छा जी बांधी ते मुंह वाले हो अच्छा जी आहो ठीक है जनाब ओके अल्लाह हाफिज चले बस निकलने लगे चले दो जोड़े लियाने दो लो मैनू लगता लियाने पैने ने कम वधी जान डिया ਇਹਦਾ ਉਹ ਜੀ 10 नंबर ठीक है जनाब घर आके जे ना पजामा कढ़ लिया मैं 0 मीटर कपड़े जे मैं कल दे नहा के बदले हैं शुक्र है कल ही नहा लिया अज सूरज निकलन ही नहीं दिया तो बस फिर इस पजामे उत्ते जो है ना एक पजामा पाने क्योंकि ठंड बड़ी है तो मोटरसाइकिल च फुल टींडी पापा होंगी है इस वास्ते पाने कपड़े जो है ना कल ने मैं चेंज आया मैं रेडी बट जट को इको ही कोट आ ब्याह हो शादी होया चलता है धो लेना प्रैस कर लेना फिर पा लेना कड भी लै होया की ਬੱਦਲ ਆ ਗਿਆ ਚੈੱਕ ਕਰੋ ਕਣੀਆਂ ਲੱਥ ਪਈਆਂ ਜੋ ਅੱਜ ਬੱਦਲ ਦੱਸਿਆ ਹੀ ਉਹਨਾਂ ਉਹ ਆ ਵੇਖ ਚੈੱਕ ਕਰ ਹੁੰਦੇ ਤੇ ਕਿਹੜੀ ਗਣੀਆਂ ਜਲਦੀ ਕਰ ਜਲਦੀ ਬਾਰਿਸ਼ ਆਉਣ ਤੋਂ ਪਹਿਲਾਂ ਚੱਲੀਏ ਕਿਉਂਕਿ ਅੱਜ ਬਾਰਿਸ਼ ਵੀ ਦੱਸੀ ਹੈ ਤੇ ਚਾਚੇ ਪਿੰਡੂ ਨੇ ਲਾਸਟ ਵਾਰਨਿੰਗ ਵੀ ਦੱਸੀ ਹੈ ਤੇ ਵੇਖੋ ਫਿਰ ਕੀ ਬਣਦਾ ਸਾਡੇ ਨਾਲ ਅੱਜ ਬੰਦਾ ਨਹੀਂ ਜਾਣਾ ਪੈਣਾ ਕੱਢ ਲਿਆ ਜੀ ਆਪਣਾ 1 2 5 ਲੈਟਸ ਗੋ ਤੇ ਜਲਦੀ ਚੱਲੋ ਜਾਣਾ ਏ अस्सलाम वालेकुम 500 की टैंकी फुल कर दें टैंकी जो है ना पेट्रोल की फुल करा ली है 200 16 रुपये लीटर चलिए हो ना कि भी खिलाड़ी जो मर्जी हुई है वापस करो शुगर लगे हाँ साहब मैं जो पाई ना घरे ਇਹੋ जी टोपी कड्डो जल्दी जल्दी ਇਹੋ जी ने पाई ना ये बड़े फायदे में मैनू तो लानी चाहिए जुकाम लग गया फुल नक चू पानी वगी जान डिया इन्नी ठंड तू कनियां एक मेरी अख च वजी दरल करती कनियां बड़ियां थी 150 रुपया
ਹਾਂ ਸਾਹਿਬ ਲੈ ਕੇ ਆਏ ਜੇ ਨਾਰੋ ਵੱਲ ਨੂੰ ਲੈ ਕੇ ਆਏ ਜੇ ਨਾ ਨਾਲ ਵੱਧ ਪੈਸੇ ਨਾ ਲਾਇਓ ਅਸੀਂ ਤੁਹਾਡੇ ਕੋਲ ਲੈ ਕੇ ਦੇਣੇ ਜਿਵੇਂ ਖਾਣੇ ਆ इसको मेरा याद है इधर से ਅਸੀਂ ਦੋ ਜੋੜੇ ਖੜਨੇ ਨੇ ਘੱਟ ਕਰੋ याद है याद है ना ਆਫਰ ਹੈ ਕਿ ਬੜਾ याद में फर्क है ਹਾਂ ਸਾਹਿਬ ਇਹ ਤੁਹਾਨੂੰ कितने की है ये? ਚੈੱਕ ਕਰਾਈ ਕਿੰਨੇ ਦੀ ਆ ये मिलेगा 250 का फाइनल 2800 ਦਾ ਉਹ 2800 ਦਾ 250 ਆਇਆ ਮੈਂ ਖਾਓ 2800 ਦਾ ਮੈਂ ਕਿਹਾ ਲੈ ਭਾਈ ਇਹ ਤੇ ਕੰਮ ਲੱਗਦਾ ਭਾਰਾ ਹੀ ਮੈਂ ਵੇਖ ਲਿਆ ਕਾਂ ਸਾਹਿਬ ਚੱਲੀ ਆ ਕਾਂ ਸਾਹਿਬ ਮੇਰੇ ਮੂੰਹ 'ਚ ਪੂਰੀ ਨਹੀਂ ਆਉਣ ਡਈ मैंने पूरा है ਪੂਰਾ एक मैंने ਹਾਏ ਹਾਏ ਬੰਦਾ ਸਾਡਾ ਮੈਂ ਕਿਹਾ ਤੁਹਾਡੀ ਆ ਸੱਚੀ ਇਸ ਵਾਸਤੇ ਵਾਪਸ ਆ ਗਿਆ ये तारी है ਇੱਥੋਂ ਜੇ ਨਾ ਇੱਕ ਸਿਸਟਰ ਹੋਣਾ ਵਾਸਤੇ ਜਾਣਾ ਲਿਆ ਜੇ ਤੇ ਕੋਇਆ ਮੈਂ ਖਾਂ ਸਾਹਿਬ ਪਾਣਾ ਇਹਨੂੰ ਕਿੱਥੇ ਵਾਰਨ ਡੇ ਉਹ ਇਹ ਜੇ ਨਾ ਮਾਸਕ ਵਾਲਾ ਇਹ ਮੈਂ ਹੁਣੇ ਪਾ ਲਿਆ ਤੇ कैसा ਲੱਗਾ ਫਿਰ ਕਮੈਂਟ ਵਿੱਚ ਦੱਸਿਓ ਤੁਮਨੇ ਕੁਛ ਲੇਵਤ ਹੈ ना ਚਲੋ ਫਿਰ ਅੱਗੇ ਓਏ ਹਣੀ ਬਾਰਿਸ਼ ਦੇ ਨਾਲ ਚੈੱਕ ਕਰੋ ਸੜਕ ਕਿੰਜ ਜਿਹਾ ਨਾ ਫੁੱਲ ਹੋਈ ਇੱਥੇ ਸ਼ੂਜ਼ਾਂ ਦੀ ਦੁਕਾਨ ਹੀ ਇੱਕ ਉੱਤੇ ਛਾਪਰ ਚਾੜ ਲਿਆ ਉਹਨਾਂ ਵੇਖਣੇ ਆ ਲਾਉਂਦੇ ਨੇ ਤੇ ਫਿਰ ਵੇਖਣੇ ਆ ਲੈਣੇ ਵੀ ਹੈ ਵੇਖਣੇ ਨਹੀਂ ਕਰਨੇ ਵਾਓ ਕਿ ਬੰਦ ਕਰ ਦਿੱਤੀ ਆ ਓਏ ਹੋਏ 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 ਖਾਨ ਸਾਹਿਬ ਤੁਸੀਂ 0 ਮੀਟਰ ਹੀ ਰੱਖੇ ਨੇ ਉਹ ਕੱਢੋ ਹਾਂ ਇਹ ਗ੍ਰੀਨ ਇਹ ਜਿਹੜਾ ਗ੍ਰੀਨ ਆਣਾ ਪਿਆ ਕਲੇਜੀ ਆ ਫੜ ਲੈ ਆਹ ਕਿੰਨੇ ਨੰਬਰ ਜੀ ਆ कितना चाहिए 10 ਨੰਬਰ ਚਾਹੀਦਾ देगा ਮਿਲ ਜਾਏਗਾ ਕੱਢੋ ਹਾਂ ਭਲਾ ਹਾਂ ਸਾਹਿਬ ਤਬਦੀਲੀ ਕਰਾਣੀ ਹੋ ਜਾਏਗੀ ਚਾਚੂ ਜੀ ਹੁੰਦੇ ਜੇ ਨਾ ਘਰ ਪਾਉਣ ਵਾਸਤੇ ਆਂਦੇ ਹਨ ਇਹੋ ਜਿਹੇ ਲੈਣੇ ਨੇ ਇਹੋ ਜਿਹੇ ਪਹਿਲਾਂ ਵੀ ਪਾਏ ਹੁੰਦੇ ਨੇ ਤੇ ਇਹ ਲੈ ਕੇ ਜੇ ਨਾ ਜਾਂਦੇ ਆ ਫਿਰ ਬੂਟ ਜੇ ਨਾ ਇੱਥੇ ਵਾਵਾ ਹੀ ਹੋਣੇ ਹਨ ਪਰ ਬਾਰਿਸ਼ ਦੀ ਵਜ੍ਹਾ ਖਾਨ ਸਾਹਿਬ ਹੁਣਾ ਛਾਪਰ ਦਿੱਤਾ ਉੱਤੇ ਤੇ ਘਾਟੇ ਨਾਲ ਜਿਹੜਾ ਆਉਂਦੇ ਨੇ ਆਪਣੇ ਵਾਸਤੇ ਵੀ ਵੇਖ ਲੈਣੇ ਨੇ ਉਹ ਉੱਤੇ ਸਾਡੇ ਵਾਸਤੇ ਵੀ ਲੱਗੇ ਹਨ ਲੈਣੇ ਬੂਟ ਉਹ ਲੈ ਲਈਏ ਬੂਟ ਜੇ ਨਾ ਫਿਰ ਲੈ ਲਏ ਨੇ ਉਹ ਪੈਕ ਕਰਾਉਣ ਡਿਆ ਹੁਣ ਪੈਸੇ ਦਈਏ ਤੇ ਜਲਦੀ ਚਲੀਏ ਕਿਉਂਕਿ ਕਣੀਆਂ ਤੇਜ਼ ਹੋ ਗਈਆਂ ਜੀ ਯਾਰ ਖਾਨ ਸਾਹਿਬ ਕੋਈ ਵੱਡਾ ਛਾਪਰ ਦਿਓ ਯਾਰ ਜੇਬੀ 'ਚ ਪਾ ਕੇ ਫਿਰਦੇ ਰਹਾਂਗੇ ਅਸੀਂ ਉਹ ਜਲਦੀ ਜਾਵਾਂਗੇ ਚਲੋ ਚਾਚੀ ਜੀ ਨਾਲ ਕੰਮ ਹੋ ਗਿਆ ਤੇ ਹੁਣ ਜਿਹੜਾ ਮਸ਼ਵਾਸ਼ ਕੋਈ ਪਰਿੰਦਾ ਸ਼ਿੰਦਾ ਮੈਂ ਨਾ ਪਿਆ ਕੋਈ ਹੋਰ ਚੀਜ਼ ਦੀ ਸ਼ਹਿਰ ਆਏ ਆ ਨਾ ਸਿਸਟਰਾਂ ਦੀ ਦਵਾਈ ਵੀ ਲੈ ਕੇ ਜਾਣੀ ਹੈ ਮੈਡੀਸਨ ਉਹ ਵੀ ਲੈਣ ਚੱਲੀ ਅੱਗੇ ਜਾਣਾ ਪੈਣਾ ਸ਼ਹਿਰ ਦੇ ਵਿੱਚ ਇੱਥੇ ਜਿਹੜਾ ਰੁਕਿਆ ਭਾਈ ਜੋ ਅੱਗ ਬਾਲੀ ਸੀ ਨਾਲੇ ਇੱਥੋਂ ਜੇ ਨਾ ਇਹ ਲਾਈਟ ਚੈੱਕ ਕਰੋ ਪੇਜ ਇਹਦਾ ਖੁੱਲ ਗਿਆ ਹਜੇ ਵਾਲਾ ਨਾਲੇ ਜੇ ਨਾ ਬਾਰਿਸ਼ ਤੇਜ਼ ਹੋ ਗਈ ਹੈ ਅਜੇ ਆਖਿਆ ਥੋੜੀ ਜਿਹੀ ਜੇ ਨਾ ਫਿਰ ਭਾਈ ਹੋਣਾ ਮਾਸ਼ਾਅੱਲਾ ਜੀ ਬਲੌਗ ਅੱਗ ਬਾਲ ਲਈਏ ਹਾਂਜੀ ਹਮਦਾਸੀ ਦੇ YouTube ਚੈਨਲ ਸਬਸਕ੍ਰਾਈਬ ਕਰਿਓ ਜ਼ਰੂਰ ਭਾਈ ਜੋ ਨਾ ਲਾਈਟ ਖੋਲੀ ਹੈ ਤੇ ਮਿਲਣ ਲੱਗੇ ਨੇ ਫਿਰ ਪੇਜ ਲਾਈਟ ਜੇ ਨਾ ਹੋ ਗਈ ਜੀ ਸਹੀ ਮਾਸ਼ਾਅੱਲਾ ਕਿੰਨੇ ਪੈਸੇ ਹੋਏ ਜਵਾਨੋ कोई पैसा ਹਾਂਜੀ कोई पैसा नहीं जाता होगा ਵੇਖ ਲਿਓ ਮਿਹਰਬਾਨੀ ਜਨਾਬ ਮਿਹਰਬਾਨੀ ਬਾਰਿਸ਼ ਜੀ ਹੈ ਨਾ ਬੰਦ ਹੋ ਗਈ ਹੈ ਤੇ ਸਫ਼ਰ ਫਿਰ ਆਪਣਾ ਕਰੀਏ ਅੱਗੇ ਸ਼ੁਰੂ ਇੱਧਰ ਨੂੰ ऐसे नु पाला इथे ਹਾਂ ਮਾਲਾ ਫਲੰਡਾ ਜਿਹਾ ਨਾ ਪਹੁੰਚ ਗਈਆਂ ਸੂਰਜ ਚੈੱਕ ਕਰੋ ਬਾਰਿਸ਼ ਬੱਦਲ ਜਲਾਬਾਂ ਜਿਹਨਾਂ ਫਿਰ ਮੋਟੀਆਂ ਇਹ ਰੇੜੀ 'ਚ ਲੈਂਦੇ ਆ ਇਹ ਰੇੜੀ ਦੇ ਉੱਤੇ ਚੈੱਕ ਕਰੋ ਨਾ ਮੋਟੀਆਂ ਤਾਜ਼ੀਆਂ ਲੱਗੀਆਂ ਅੱਜ ਇਹ ਸਹੀ ਨਹੀਂ ਇਹੋ ਜਿਹੀ ਮੋਟੀਆਂ ਇਹਦੇ ਕੰਮ ਚੈੱਕ ਕਰੋ ਸਿਆਲਕੋਟ ਵੇਂਦਾ ਜੇ ਪਿਆ ਅੱਗੇ ਮੈਂ ਜਿਵੇਂ ਕਦੀ ਵੇਖਿਆ ਹੀ ਅੱਗੇ ਨਹੀਂ ਵੇਖਿਆ ਇੱਥੇ ਜਲਾਬਾਂ ਵੱਲ ਵੇਖ ਮੈਂ ਪੁੱਛਣ ਡਿਆ ਤੈਨੂੰ ਇਹ ਸਹੀ ਨੇ ਤੂੰ ਤੇਰਾ ਧਿਆਨ ਕਿਤੇ ਹੋਰ ਜਲਾਬਾਂ ਜੇ ਨਾ ਲੈ ਲਈਆਂ 3 ਜੋੜੇ ਹੋਰ ਬਾਰਿਸ਼ ਜੇ ਨਾ ਮੱਠੀ ਹੋਈ ਉਹ ਇੱਥੇ ਜਾਣ ਦੇ ਪਰਿੰਦਿਆਂ ਦੀ ਮਾਰਕੀਟ ਉਹ ਖਰਾਕ ਲੈਣੀ ਆ ਇੱਥੇ ਸਾਹਮਣੇ ਹੀ ਆ ਜਾਣ ਦੇ ਓਏ ਆ ਮਾਰਕੀਟ ਜੀ ਤੁਸੀਂ ਪਰਿੰਦਿਆਂ ਵਾਲੀ ਮਾਰਕੀਟ ਆਵਾਂ ਨਾ
ਮੈਨੂੰ ਹੋਰ ਕੋਈ ਚੀਜ਼ ਨਹੀਂ ਨਵੀਂ ਲੱਭਦੀ, ਕੁਕੜੀਆਂ ਹੀ ਨਵੀਂ ਨਵੀਂ ਨਸਲ ਦੀਆਂ ਲੱਭ ਜਾਂਦੀਆਂ, ਹੁਣ ਇੱਕ ਹੋਰ ਨਵੀਂ ਨਸਲ ਦੀ ਲੱਭ ਗਈਆਂ। ਅੱਗ ਬਲੀ ਹੈ ਤੇ ਜਵਾਨ ਸੇ ਗਲਾ ਪੈਂਦਾ। ਇਹ ਚੈੱਕ ਕਰ, ਇਹ ਵੇਖੀ ਆ ਵੇਖਣ ਤੇ ਡਿਆ, ਹੋਰ ਕਿਵੇਂ ਵੇਖਣੀ ਆ। ਹੁਣ ਵੇਖਣ ਡਿਆ ਨਾ ਪਹਿਲਾਂ, ਆ ਪੁੱਛਣਾ ਕਿਹੜੀ ਨਸਲ ਹੈ। ਆ ਚੈੱਕ ਕਰ ਪਸੰਦ। ਫੇਰ ਜਾ ਗਿਆ ਮਸ਼ੀਨੇ ਮਾਰੀ ਛੜਨਾ ਤੇ ਇੱਥੇ ਸੋਹਣੇ ਨਹੀਂ ਉਹ ਲੱਗਦੇ। ਨਹੀਂ ਮੇਰੇ ਨੂੰ ਗਿਫਟ ਲਈ ਨਾ ਘਰ ਲਾਈ, ਹਾਂ ਘਰ ਲਾਈ ਆਪਣੇ ਕੋਲ। ਤੇ ਮੇਰੇ ਕੋਲ ਵੀ ਮਾਰੀ ਜਾਣਾ। ਤੂੰ ਵੀ ਆਮ ਜੀ ਆ ਨਹੀਂ ਪੈਰਟ ਗ੍ਰੀਨ ਜੰਗਲੀ ਇਹੋ ਜਿਹੇ ਸਾਡਾ ਡੈਥ ਹੋ ਗਈ ਪੈਰਟ ਦੀ। ਬਾਕੀ ਆਸਟ੍ਰੇਲੀਅਨ ਨੇ ਉਹ ਜਿਹੜੀਆਂ ਬਾਹਰ ਮੁਰਗੀਆਂ ਪਈਆਂ, ਉਹ ਕਿਹੜੀ ਨਸਲ ਹੈ? ਉਹ ਬਾਹਰ ਦੀ ਨਸਲ। ਬਾਹਰ ਦੀ ਨਸਲ ਤੇ ਬਾਹਰ ਦੀ ਨਸਲ ਹੈ, ਪਰ ਕਿਹੜੀ ਹੈ? ਨਵੀਆਂ ਹੀ ਕੋਈ ਆਈ ਹੈ? ਪਲੇ ਮਾਊਸ। ਵਾਹ, ਕਿੰਨੇ ਦਾ ਜੋੜਾ ਗਿਆ? 10,000 ਦਾ। 10,000 ਦਾ ਜੋੜਾ, ਜਿਹੜੀ ਨਵੀਂ ਕੁਕੜੀਆਂ ਆਈਆਂ। ਦਾਣਾ ਜਿਹੜਾ ਲਿਆ ਤੇ ਇੱਥੇ ਮੇਰੀ ਧਿਆਨ ਪਿਆ, ਇਹ ਕੋਈ ਨਵੀਂ ਹੀ ਆ ਗਈ ਇਹ ਨਸਲ ਕੁਕੜੀਆਂ ਦੀ। ਯਾਰ ਮੈਨੂੰ ਕੁਕੜੀਆਂ ਨਵੀਂ ਨਵੀਂ ਨਸਲ ਦੀਆਂ ਲੱਭਦੀਆਂ ਨੇ। ਇਹ ਜੱਗ ਘੜ ਕਿਹਨੂੰ ਰੰਗ ਕੀਤਾ ਇਹਦਾ? ਮੈਨੂੰ ਤਾਂ ਲੱਗਦਾ ਰੰਗ ਵਾਲੇ ਖਿਲਾ ਰਿਹਾ। ਕੁੱਕਰ ਦੇ ਰੰਗ ਕੀਤਾ ਹੈ ਕੀ ਬਟੇਰਾ ਨੇ ਭਈਆ? ਕਿਹੜੀ ਨਸਲ ਜੇ? ਇਹ ਆਮ ਸਮਾਨੀ ਕੀ? ਕਿੰਨੇ ਦਾ ਜੋੜਾ ਜੀ? 30,000 ਰੁਪਇਆ ਸੈੱਟ। ਇਹ ਤਿੰਨ ਪੂਰੇ। ਇਹ ਕੀ ਸਾਊਦੀਆ ਚੋਂ ਆਇਆ ਕਿ ਇਰਾਨ ਚੋਂ ਆਇਆ? ਇੰਡੋਨੇਸ਼ੀਆ ਚੋਂ ਆਇਆ ਜੀ। 30,000 ਦਾ ਸੈੱਟ ਪੂਰਾ, 2 ਕੁਕੜੀਆਂ ਤੇ 1 ਕੁੱਕੜ। ਉੱਠੀ ਪਈ ਹੈ, ਮੈਂ ਕਹਿੰਦਾ ਮੈਂ ਕੋਈ ਹੋਰ ਚੀਜ਼ ਦੇ ਨਾਲ ਧਿਆਨ ਪਾਈਏ ਮੇਰਾ। ਅੱਜ ਬਾਰਿਸ਼ ਵੀ ਇੰਜੋਏ ਕਰਨ ਦੇ ਆ, ਨਾਲ ਜਾਂ ਸ਼ਾਪਿੰਗ ਕਰਨ ਦੇ, ਦੋਵੇਂ ਕੰਮ ਹੋਣ ਦੇ। ਇਹ ਚੱਕੋ ਜੀ ਭਾਈ ਹੋਰਾਂ ਪੈਰਟ ਦੇ ਬੇਬੀ ਰੱਖੇ ਨੇ ਹੀਟਰ ਦੇ ਅੰਦਰ ਤੇ ਛੋਟੇ ਛੋਟੇ ਹੀ ਤੇ 13,000 15,000 ਦੇ ਹੀ ਹੈ ਬੇਬੀ ਹੋਈ ਨੇ ਇਕੱਲੇ। ਉਹ ਚੈੱਕ ਕਰੋ, ਸ਼ਾਪਿੰਗ ਕਰਕੇ ਨਿਕਲੇ ਆ ਤੇ ਸੂਰਜ ਵੀ ਜਿਹਾ ਨਿਕਲ ਹੀ ਆਇਆ। ਚੈੱਕ ਕਰੋ, ਥੋੜੀ ਜਿਹੀ ਬਾਰਿਸ਼ ਇੰਜੋਏ ਹੋਈ ਹੈ, ਬੱਦਲ ਇੰਜੋਏ ਹੋਇਆ, ਠੰਡ ਇੰਜੋਏ ਹੋਈ ਹੈ। ਹੁਣ ਜਿਹਾ ਨਾ ਸੂਰਜ ਇੰਜੋਏ ਹੋਏਗਾ। ਹੁਣ ਜਿਹੜਾ ਅਸੀਂ ਪਹੁੰਚ ਗਏ ਡਰਮਾਂ ਵਾਲੇ ਚੌਂਕ, ਉਹ ਰੇਲ ਵਾਲੇ ਚੌਂਕ। ਅਸੀਂ ਤੁਝੇ ਜਵਾਨ ਨੂੰ ਹੁਣ ਮੈਂ ਖਵਾਉਣ ਲੈ ਆਇਆ ਵਾਂ ਕਰਾਚੀ ਸਟੂਡੈਂਟ ਬਰਿਆਨੀ। ਟਾਈਮ ਤਕਰੀਬਨ ਜਿਹਾ ਨਾ 2:02 ਤੇ 2 ਸਕਿੰਟ ਹੋ ਗਏ ਨੇ। ਕਰ ਲਿਆ ਹੁਣ ਅਸੀਂ ਕੰਮ ਦੂਜਾ, ਹੁਣ ਥੋੜੀ ਜਿਹੀ ਹੋਈ ਹੈ ਪੇਟ ਪੂਜਾ। ਲਓ ਜੀ, ਬੋਡੀਆਂ ਵੀ ਹੈ ਵਿੱਚ ਕਿ ਨਹੀਂ? ਆਲੂ ਹੀ ਮੈਂ ਦੇਖ ਰਹੇ ਹੋ। ਨਾਲ ਆ ਗਿਆ ਜੀ ਰਾਇਤਾ, ਬਿਸਮਿਲ੍ਲਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਨਾਰਵਾਲ ਦੀ ਬਰਿਆਨੀ ਨਾਲ ਸਹੀ ਹੈ ਕਿ ਨਹੀਂ? ਇਹ ਸਹੀ ਹੈ ਤੇ ਮੈਂ ਤਿਆਰ ਕੋਲ ਆਇਆ ਬੀਸੀ ਨਾ ਘਰ ਹੁਣ ਮੈਂ ਪਲੇਟ ਚਗਾ ਦੇਣੀ ਆ। ਹੁਣ ਮੈਂ ਖਾਣੀ ਤਰੀਫ ਕੀਤੀ ਨਾ ਤੁਹਾਡੀ ਉੱਤੇ ਯਾਰ। ਤੇ ਜਦ ਜਿਹੜੀ ਸ਼ੈ ਹੈ ਹੀ ਨਹੀਂ, ਉਹ ਹੈ ਹੀ ਨਹੀਂ। ਹਾਂ ਕਿੰਨੀ ਐਡੀ ਮਜ਼ੇਦਾਰ ਹੈ। ਸਹੀ ਕਿਆ ਯਮ ਯਾਰ, ਯਮ ਹੋ ਸਹੀ, ਗਿਆ, ਕਿਆ ਯਮ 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 ਹੋ ਗਿਆ। ਦੁਪਹਿਰਾਂ ਦਾ ਲੰਚ ਕਰਕੇ ਨਿਕਲੀ ਹੋਈ ਹੈ ਤੇ ਚੈੱਕ ਕਰੋ ਟ੍ਰੈਫਿਕ ਜਾਮ। ਤੁਹਾਨੂੰ ਪਤਾ ਹੈ ਜੇ ਮੈਂ ਸਿਆਲਕੋਟ ਆਵਾਂ ਟ੍ਰੈਫਿਕ ਜਾਮ ਹੋ ਜਾਂਦੀ, ਫੈਨ ਫਾਲਿੰਗ ਬੜੀ ਜਲਾ ਤੇ ਗਰਮ ਫਸਲ ਨਾਲ। ਇੱਥੇ ਜਿਹੜੇ ਨਾ ਅਸੀਂ ਆਏ ਹਾਂ, ਇੱਥੇ ਵਾਵਾ ਸਟੋਰ ਹਨ ਮੈਡੀਸਨ ਵਾਲੇ। ਇੱਥੇ ਸਾਡੇ ਸਬਸਕ੍ਰਾਈਬਰ ਮਿਲ ਗਏ। ਕੀ ਹਾਲ ਹੈ ਉਹਦਾ ਭਾਈ? ਫਿੱਟ ਫਾਰ ਤੋਂ ਸੁਣਾ, ਫਿੱਟ ਫਾਰ ਤੋਂ ਸੁਣਾ, ਫਿੱਟ ਫਾਰ। ਆਹ ਦੋ ਮੈਡੀਸਨ ਲੈਣੀਆਂ, ਥੋੜੀ ਜਿਹੀ ਉਹ ਲੈਣ ਆਇਆ ਥੋੜੀ ਫਿੱਟ ਫਾਰ। ਹੋਰ ਸੁਣਾਓ, ਆਹ ਤੁਹਾਨੂੰ ਕੋਈ ਖਵਾਈਏ ਪਿਆਈਏ? ਨਹੀਂ ਅਸੀਂ ਸਿਆਲਕੋਟ ਹੀ ਸਾਡਾ ਆਪਣਾ, ਤੁਸੀਂ ਆਏ ਅਸੀਂ ਆਈ, ਕੋਈ ਗੱਲ ਨਹੀਂ। ਹੁਣ ਰਾਜੀ ਲਾ ਕੇ ਆ ਗਿਆ ਫੇਰ ਸਹੀ। ਹੋਰ ਫਿੱਟ ਫਾਰ, ਚਲੋ ਠੀਕ ਫਿਰ। ਠੀਕ ਹੈ, ਬਹੁਤ ਮਿਹਰਬਾਨੀ ਜੀ, ਕੋਈ ਗੱਲ ਨਹੀਂ, ਬਹੁਤ ਮਿਹਰਬਾਨੀ, ਸ਼ੁਕਰੀਆ। ਜਾਣ ਦਿਓ ਜਨਾਬ, ਇਹ ਕੀ ਤੂੰ ਵੀ ਨਹੀਂ ਲੱਭਣੀ ਦਵਾਈ। अस्सलाम वालेकुम खान साहब, की हाल है? फिट फाट हो? पक्की गल है? पढ़ो हाँ जी, 10 किलो मूंगफली। Yes, of course you are right. Hello. वालेकुम सलाम, की हाल है? फिट फाट हो सुनाओ। वीडियो चैनल देखना, मेहरबानी, शुक्रिया। मैं डालो वाले ने। और सुनाओ फिट फाट। भल्ली, हाँ जी, मुंजर भल्ली डालो डालो वाले तो आओ फिर।
ਆਓ ਤੁਹਾਨੂੰ ਕੋਈ ਖਵਾਈਏ ਪਿਆਈਏ ਨਹੀਂ ਮੇਰੀ ਸਾਡੇ ਪ੍ਰਾਹੁਣੇ ਆਊਟ ਆ ਨਹੀਂ ਜੀ ਅਸੀਂ ਅੱਜ ਲਾ ਕੇ ਆ ਗਏ ਜੀ ਹਾਂ ਫੇਰ ਸਹੀ ਇਨਸ਼ਾਅੱਲਾ ਮਿਹਰਬਾਨੀ ਮੈਂ ਕਰਾਂ ਚਲੋ ਇਨਸ਼ਾਅੱਲਾ ਓਕੇ ਮਿਹਰਬਾਨੀ ਡੱਲ ਵਾਲੀ ਜੇ ਨਾ ਭਾਈ ਹੋਰੀ ਮਿਲ ਗਏ ਹਨ ਸਬਸਕ੍ਰਾਈਬਰ ਸਾਡੇ ਫੜ ਲੈ ਚਲੀਏ ਅਭੀ ਲਾਣੀ ਚਨੇ ਜੇ ਨਾ ਮਿਊਰਾਂ ਵਾਸਤੇ ਲੈ ਲੈਣ ਮੂੰਗਫਲੀ ਆਪਣੇ ਲਈ ਲੈ ਲਈ ਆ ਰਾਤ ਨੂੰ ਖਾਵਾਂਗੇ ਚਲੋ ਜੀ ਇਹਨੂੰ ਇੱਕ ਖਰੋਟ ਲੈ ਕੇ ਦੀ ਤੇ ਕੋਲ ਉਹੀ ਨਹੀਂ ਖਾਦਾ ਜਾਣ ਜਾ ਘੰਟਾ ਹੋ ਗਿਆ ਵੇ ਉਹ ਵਿੱਚੋਂ ਨਿਕਲਣ ਨਹੀਂ ਦੇਈ ਦੀ ਕੀੜੀ ਚਲੋ ਚਲੀਏ ਹੁਣ ਨਹੀਂ ਬੜੀ ਹਾਂ ਆ ਗਿਆ ਜੀ ਵਾਪਸ ਆਪਣੇ ਪਿੰਡ ਸੋਹਣੇ ਪਿੰਡ ਮਸਤਪੁਰ ਇਹਦੀ ਵੱਖੜੀਏ ਤੋਂ ਇੱਥੇ ਆਓ ਤੁਹਾਨੂੰ ਮਿਲਣਗੇ ਬੜੇ ਪਰ ਮਿਲੂ ਨਾ ਸਾਡੇ ਜਿਹਾ ਕੋਈ ਹੋਰ ਹਾਏ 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 ਘਰ ਜਿਹਾ ਨਾ ਵਾਪਸ ਆ ਗਏ ਨਹੀਂ ਇੱਕ ਚੀਜ਼ ਭੁੱਲ ਗਏ ਆ ਗੱਡੀ ਮੈਂ ਵਾਪਸੀ ਤੇ ਚਲਾਣੀ ਸੀ ਸਾਡੀ ਗੱਲ ਹੋਈ ਜਾਂਦੇ ਨੇ ਚਲਾਣੀ ਸੀ ਵਾਪਸੀ ਤੇ ਮੈਂ ਚਲਾਣੀ ਸੀ ਚੇਤਾ ਹੀ ਨਹੀਂ ਆਇਆ ਵਿਚਾਰਾ ਆਪਣਾ 1 2 5 ਜੇ ਨੇ ਇੱਥੇ ਖਲਾ ਰਿਹਾ ਕੁਛ ਵੀ ਨਾ ਕੀ ਵੇਖ ਗਿਆ ਜੀ ਕੀ ਵੇਖੇ ਟੀਵੀ ਵਾਲੇ ਅੰਦਰ ਚੋਰੀ ਕਰ ਲਿਆ ਤੁਹਾਡੀ ਟੀਂਡੀ ਪਾਪਾ ਹੋਣੀ ਬੜੀ ਤੁਹਾਡੀ ਟੀਂਡੀ ਪਾਪਾ ਹੋਣੀ ਬੜੀ ਕਿਉਂ ਕਰ ਲਿਆ ਤੇਰੀ ਟੀਂਡੀ ਪਾਪਾ ਘਰ ਪਹੁੰਚੀਆਂ ਅੱਬੂ ਜੀ ਹੋਣੀ ਵੀ ਤੇ ਚਾਚੂ ਜੀ ਹੋਣੀ ਵੀ ਜੈਨ ਆ ਗਏ ਨੇ ਤੇ ਚਾਚੂ ਜੀ ਮਾਜ਼ਰਤ जाओ जाके कोई मुराद नहीं ਬਾਰਿਸ਼ ਆ ਗਈ ਬਾਰਿਸ਼ ਇੰਨੀ ਰਾਤ ਵੀ ਇਹੀ ਵੇਖੋ ਬੜੀ ਮੁਸ਼ਕਿਲ ਆ ਵੇਖੋ ਕੱਪੜੇ ਸਾਰੇ ਲੱਤ ਪਈ ਤੇ ਸਾਨੂੰ ਕੀ ਕੱਪੜੇ ਲੱਤ ਪਈ ਤੇ ਸਾਨੂੰ ਬੂਟ ਲਿਆ ਕੇ ਦਿਓ ਬੂਟ ਹੀ ਚਾਹੀਦੇ ਨੇ ਅਸੀਂ ਨਹੀਂ ਚਾਹੀਦੇ ਅਸੀਂ ਨਾ ਆਉਂਦੇ ਬੂਟ ਆ ਜਾਂਦੇ ਸਾਨੂੰ ਬੂਟ ਚਾਹੀਦੇ ਨੇ ਅੱਬੂ ਜੀ ਆ ਵੇਖ ਲਓ ਫਿਰ ਕਮੈਂਟ ਫਿਰ ਲੋਕਾਂ ਕਮੈਂਟ ਕਰਨੇ ਚੰਗਾ ਭਾਈ ਚਾਚਾ ਬੂਟ ਨੂੰ ਦੁਬਾਰਾ ਸੀ ਕਿਸ ਤਰ੍ਹਾਂ ਲੈਂਦੇ ਬਾਰਿਸ਼ ਹੀ ਫਿਰ ਕੀ ਕਰਦੇ ਆਈਏ ਅੱਬੂ ਜੀ ਆਈ ਗਏ ਦੁਕਾਨ ਬਾਰਿਸ਼ ਸ਼ਹਿਰ ਬਣੀ ਆ ਦੁਕਾਨ ਦੇ ਕੋਲ ਜਾ ਕੇ ਤੇ ਨਾਲ ਹੀ ਬਾਰਿਸ਼ ਆ ਗਈ ਉਹ ਆਂਦੇ ਨੇ ਵਾਪਸ ਤੁਰ ਜਾਓ ਵਾਪਸ ਬਾਰਿਸ਼ ਆ ਗਈ ਬਾਰਿਸ਼ ਦਾ ਧੁੱਪ ਲੱਗੀ ਜੀ ਬਾਰਿਸ਼ ਕੇ ਲੱਤ ਪਈ ਉਹ ਸ਼ਹਿਰ ਬੜੀ ਬਦਲ ਥਾ ਸੀ ਬੱਦਲ ਲੱਥਾ ਸੀ ਸੁਬਹ ਸਹੀ ਇਨਸ਼ਾਅੱਲਾ ਠੀਕ ਹੈ ਨਾਰਾਜ਼ ਨਹੀਂ ਹੋਣਾ ਜਾਓ ਨਾਰਾਜ਼ ਹੋ ਗਏ ਹੋ ਸੁਬਹ ਸਹੀ ਸੁਬਹ ਲੈ ਆਵਾਂਗੇ ਭਾਵੇਂ ਬਾਰਿਸ਼ ਹੋਏ ਭਾਵੇਂ ਨੇੜੀ ਹੋਏ ਭਾਵੇਂ ਤੂਫਾਨ ਹੋਏ ਹੁਣੇ ਕਿੱਥੋਂ ਲੈ ਆ ਕੇ ਦਈਏ ਚਲੀਏ ਫਿਰ ਹੁਣ ਨਹੀਂ ਲੈ ਹੁਣੇ ਫਿਰ ਬੱਦਲ ਲੱਥ ਪਿਆ ਚੈੱਕ ਕਰੋ ਕਣੀਆਂ ਜਿਹੜਾ ਫੇਰ ਇਹ ਚੈੱਕ ਕਰੋ ਕਣੀਆਂ ਫੇਰ ਲੱਥ ਪਈਆਂ ਇਹ ਵੇਖੋ ਤੇ ਫਿਰ ਹੁਣ ਫੇਰ ਬੱਦਲ ਦੀ ਜਾਈਏ ਹੁਣ ਚਾਚੂ ਹੁਣ ਨਾਲ ਲਿਆ ਕੇ ਜਾਂਦੇ ਆ ਚੱਲ ਗੱਡੀ ਕੱਢ ਆਇਓ ਹੁਣ ਚਾਚੂ ਹੁਣ ਨਾਲ ਲੈ ਕੇ ਜਾਂਦੇ ਬੱਦਲ ਜੇ ਬਾਰਿਸ਼ ਭਿੱਜੇ ਚਾਚੂ ਹੋਰੀ ਵੀ ਭਿੱਜਣਗੇ ਨਾਲ ਹੀ ਅਸੀਂ ਬੂਟ ਲੈ ਕੇ ਆਵਾਂਗੇ ਆਇਓ ਤੁਹਾਨੂੰ ਨਾਲ ਲੈ ਕੇ ਜਾਣਾ ਆਇਓ ਹੁਣ ਵੇਖੋ ਆਣ ਨਹੀਂ ਦੇ ਤੁਹਾਡੀ ਮਰਜ਼ੀ ਸਵੇਰ ਫਿਰ ਇਨਸ਼ਾਅੱਲਾ ਲੈ ਆਵਾਂਗੇ ਠੀਕ ਹੈ ਸੁਬਹ ਲੈ ਆਵਾਂਗੇ ਇਸ ਟਾਈਮ ਜਿਹੜਾ ਨਾ ਪੂੜੇ ਕਣੀਆਂ ਲੱਥੀਆਂ ਜੀ ਹਜੇ ਵੀ ਮਾੜੀਆਂ ਮੇਰੇ ਮੋਬਾਈਲ 'ਚ ਲੱਭਦੀਆਂ ਨਹੀਂ ਪਈਆਂ ਹੁਣੇ ਚਲੋ ਕੋਈ ਨਹੀਂ ਇਸ ਟਾਈਮ ਜਿਹੜਾ ਨਾ ਪੂੜੇ ਪਿੰਡ ਜੀ ਨਾ ਲਾਈਟ ਹੈ ਨਹੀਂ ਜੇ ਟਾਈਮ ਤਕਰੀਬਨ ਜਿਹੜਾ ਨਾ 5:55 ਤੇ 55 ਸੈਕਿੰਡ ਹੋਏ ਨੇ ਤੇ ਫਿਲਹਾਲ ਤੇ ਫਿਰ ਜਿਹੜਾ ਨਾ ਹਨੇਰਾ ਏ ਤੇ ਲਾਈਟ ਦਾ ਇੰਤਜ਼ਾਰ ਕਰਨਾ ਡਿਨਰ ਕਰ ਲਿਆ ਤੇ ਇੰਝ ਹੀ ਫਿਰਨ ਤੁਰਨ ਲਾਈਟ ਆਏਗੀ ਤੇ ਬਿਸਤਰੇ 'ਚ ਵੜਾਂਗੇ ਤੇ ਸੋਵਾਂਗੇ ਤੇ ਫਿਲਹਾਲ ਫਿਰ ਅੱਜ ਦਾ ਵਲੋਗ ਫਿਰ ਇੱਥੇ ਕਰਨੇ ਐਂਡ ਬਾਰਿਸ਼ ਕਿੰਨ ਲੱਥੀ ਹੈ ਕੈਸਾ ਲੱਗਾ ਫਿਰ ਅੱਜ ਦਾ ਵਲੋਗ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਕਿੱਥੇ ਬਾਰਿਸ਼ ਹੋਣ ਡਈ ਹੈ ਇਹ ਵੀ ਜ਼ਰੂਰ ਦੱਸਿਓ ਤੇ ਅੱਜ ਦਾ ਵਲੋਗ ਫਿਰ ਕਰਨੇ ਇੱਥੇ ਐਂਡ ਮਿਲਾਂਗੇ ਇਨਸ਼ਾਅੱਲਾ ਸੁਬਾਹ ਨੈਕਸਟ ਵਲੋਗ 'ਚ ਮੈਨੂੰ ਦੋ ਇਜਾਜ਼ਤ ਫਕੀਰਾਂ ਨਾ ਸਦਾ ਕਰ ਚਲੇ ਮੀਆਂ ਖੁਸ਼ ਰਹੋ ਹਮ ਦੁਆ ਕਰ ਚਲੇ ਅੱਲਾ ਹਾਫਿਜ਼ ਬਾਏ ਬਾਏ ਟਾਟਾ